ਪੰਜਾਬ ਦੇ ਸਾਬਕਾ ਮੁੱਖ ਮੰਤਰੀ ਔਰ ਉਦੋਂ ਰੱਜ ਰੱਜ ਕੇ ਰਾਜ ਭਾਗ ਕਮਾਉਣ ਵਾਲੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਜੀ ਕੈਰੋਂ, ਜਿਨ੍ਹਾਂ ਨੇ ਇੱਕ ਰੋਸ਼ਨ ਮਨਾਇਆ ਸੀ, ਉਹੀ ਪਰਿਵਾਰ ਵੱਡੇ ਸਪੁੱਤਰ ਸਰਦਾਰ ਸੁਰਿੰਦਰ ਸਿੰਘ ਜੀ ਕੈਰੋਂ ਨੇ ਜੋ ਤੁਹਾਨੂੰ ਮਾਝੇ ਦੇ ਲੋਕਾਂ ਨੂੰ ਮਾਣ ਕੇ ਸਤਿਕਾਰ ਦਿੱਤਾ। ਮੈਨੂੰ ਯਾਦ ਹੈ ਕਿ ਜਦੋਂ ਪੰਜਾਬ ਵਿੱਚ ਕਾਲੀ ਹਨੇਰੀ ਛਾਈ ਸੀ ਤੇ ਉਸ ਵੇਲੇ ਵੀ ਮਾਝੇ ਦਾ ਇਹ ਸ਼ੇਰ ਸਰਦਾਰ ਸੁਰਿੰਦਰ ਸਿੰਘ ਕੈਰੋਂ ਦੁਖੀ ਲੋਕਾਂ ਦੀ ਬਾਂਹ ਫੜਦਾ ਸੀ, ਉਹਨਾਂ ਦੇ ਨਾਲ ਰਹਿ ਜਿਨ੍ਹਾਂ ਲੋਕਾਂ ਨੇ ਉਹਨਾਂ ਦੇ ਨਾਲ ਸੇਵਾ ਕੀਤੀ ਆ, ਉਹਨਾਂ ਲੋਕਾਂ ਕੋਲ ਉਹਨਾਂ ਦੀਆਂ ਬੜੀਆਂ ਸਿਫਤਾਂ ਸੁਣੀਆਂ। ਸਾਡੀ ਹੋਸ਼ ਤੋਂ ਪਹਿਲਾਂ ਦੀਆਂ ਗੱਲਾਂ, ਕਿਉਂਕਿ ਜਿਹੜੇ ਇਨਸਾਨ ਚੰਗੇ ਕੰਮ ਕਰਕੇ ਜਾਂਦੇ ਉਹ ਸਾਰੀ ਉਮਰ ਯਾਦ ਰਹਿੰਦੇ, ਉਹਨਾਂ ਦੀਆਂ ਹਿਸਟਰੀਆਂ ਲਿਖੀਆਂ ਜਾਂਦੀਆਂ, ਕਿਤਾਬਾਂ ਲਿਖੀਆਂ ਜਾਂਦੀਆਂ। ਔਰ ਸਰਦਾਰ ਪ੍ਰਤਾਪ ਸਿੰਘ ਜੀ ਕਹਿਰੋਂ ਵਾਹਿਦ ਇੱਕ ਇਨਸਾਨ ਸੀ ਜਿਨ੍ਹਾਂ ਨੇ ਮਾਝੇ ਦੇ ਵਿੱਚ ਉਹ ਕੁਛ ਕਰਕੇ ਵਿਖਾਇਆ ਜੋ ਕਰ ਨਹੀਂ ਸਕਿਆ। ਮੈਂ ਬੈਠਾ ਪੁਰਾਣੇ ਦਿਨ ਯਾਦ ਕਰ ਰਿਹਾ ਸੀ ਵੀ ਜਦੋਂ ਮੈਂ ਸਕੂਲ ਪੜ੍ਹਦਾ ਸਾਂ 1955 ਦਿਹਾੜਾ ਹੈ, ਸਰਦਾਰ ਪ੍ਰਤਾਪ ਸਿੰਘ ਕੈਰੋਂ ਸਾਡੇ ਪਿੰਡ ਆਏ ਤੇ ਸਾਡਾ ਸਾਰਾ ਕੁਛ ਢਹਿ ਚੁੱਕਾ ਸੀਗਾ ਹੜਾ ਕਰਕੇ, ਤੇ ਸਾਰਿਆਂ ਨੇ ਅਸੀਂ ਬੇਨਤੀ ਕੀਤੀ ਬਈ ਇਹ ਹੜ ਰੁਕ ਸਕਦੇ ਆ, ਸਾਡੇ ਬਜ਼ੁਰਗਾਂ ਨੇ ਬੇਨਤੀ ਕੀਤੀ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਅਸੀਂ ਛੋਟੇ ਹੁੰਦੇ ਸਾਂ ਸਕੂਲੇ ਤੇ ਕਹਿੰਦੇ ਜੜ ਤਾਂ ਸੁਹਾਗੇ ਦੇ ਚੜਿਆ ਮਨ ਨਹੀਂ ਹੁੰਦਾ, ਹੁਣ ਤਾਂ ਤੁਹਾਡਾ ਚੀਫ ਮਿਨਿਸਟਰ, ਇਹ ਹੜ ਸਦਾ ਲਈ ਖਤਮ ਹੋਣਗੇ। ਔਰ ਖਾਲਸਾ ਜੀ ਪਹਿਲੀ ਵਾਰੀ ਆ ਦਰਿਆਵਾਂ ਨੂੰ ਨੱਥ ਪਾਈ ਤੁਸੀਆਂ ਬਣੀਆਂ ਤੇ 55 ਦੇ ਬਾਅਦ 88 ਤੱਕ ਹੜ ਨਹੀਂ ਆਏ। ਮੈਂ ਇਸ ਕਰਕੇ ਬੇਨਤੀ ਕਰ ਰਿਹਾ ਉਸ ਉਜੜੇ ਹੋਏ ਪੰਜਾਬ ਦੀ ਜੇ ਬਾਹ ਫੜੀ ਆ, ਸੇਵਾ ਕੀਤੀ ਆ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਕੀਤੀ ਆ। ਆ ਥੋੜੇ ਦਿਨ ਹੋਏ ਚੌਧਰੀ ਰਣਬੀਰ ਸਿੰਘ ਹੁੱਡਾ
ਪੂਰੇ ਹੋ ਕੇ ਮੈਂ ਪੜ੍ਹ ਰਿਹਾ ਸੀ ਅਖਬਾਰ ਤੇ ਫੋਟੋ ਲੱਗੀ ਸੀ ਸਰਦਾਰ ਪ੍ਰਤਾਪ ਸਿੰਘ ਖਹਿਰਾ ਹੋਰਾਂ ਦੀ, ਹੁੱਡਾ ਹੋਰਾਂ ਦੀ ਤੇ ਪੰਡਿਤ ਜੀ ਹੋਰਾਂ ਦੀ, ਤੇ ਦੱਸ ਰਹੇ ਸਨ ਬਈ ਜਿਹੜਾ ਆ ਭਾਖੜਾ ਡੈਮ ਆ, ਜਿਹੜਾ ਇਰੀਗੇਸ਼ਨ ਦਾ ਸਿਸਟਮ ਆ ਪੰਜਾਬ ਦਾ, ਇਹਦਾ ਆਰਕੀਟੈਕਟ ਸਰਦਾਰ ਪ੍ਰਤਾਪ ਸਿੰਘ ਖਹਿਰਾ ਸੀ। ਮੈਂ ਇਸ ਕਰਕੇ ਬੇਨਤੀ ਕਰ ਰਿਹਾ, ਉਹ ਬੜੀ ਲੰਮੀ ਸੋਚ ਵਾਲੇ ਸਨ ਤੇ ਜੇ ਖਾਲਸਾ ਜੀ ਪੰਜਾਬ ਚ ਖੇਤੀਬਾੜੀ ਚ ਰੈਵੋਲੂਸ਼ਨ ਆਇਆ ਤੇ ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਨੇ ਕੀਤਾ ਹੈ, ਔਰ ਖੇਤੀਬਾੜੀ ਯੂਨੀਵਰਸਿਟੀ ਬਣਾਉਣ ਵਾਲੇ ਕੌਣ ਸਨ? ਸਰਦਾਰ ਪ੍ਰਤਾਪ ਸਿੰਘ ਖਹਿਰਾ। ਮੈਂ ਇਸ ਕਰਕੇ ਬੇਨਤੀ ਕਰ ਰਿਹਾ ਬਈ ਉਹ ਸੋਚਦੇ ਹੋਏ ਪੰਜਾਬ ਨੂੰ ਮੁੜ ਅਗਾਂਹ ਲਿਜਾਣ ਲਈ ਸਭ ਤੋਂ ਵੱਡਾ ਹੱਥ ਸਰਦਾਰ ਪ੍ਰਤਾਪ ਸਿੰਘ ਖਹਿਰਾ ਨੇ। ਸਰਦਾਰ ਪ੍ਰਤਾਪ ਸਿੰਘ ਜੀ ਖਹਿਰਾ ਜੀ ਜੋ ਪੰਜਾਬ ਵਾਸਤੇ, ਦੇਸ਼ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ ਜੋ ਕੁਰਬਾਨੀਆਂ ਕੀਤੀਆਂ ਯਾਦ ਕਰਦੇ ਹਾਂ, ਔਰ ਖਾਸ ਤੌਰ 'ਤੇ ਮੈਂ, ਮੇਰੇ ਭਰਾ, ਮੇਰੇ ਵੀਰ, ਸਾਡੀ ਟੀਮ, ਆਪ ਜੀ ਸਾਰੇ, ਆਪਾਂ ਇੱਕ ਸਿੱਧ ਲੈਂਦੇ ਹਾਂ ਵੀ ਇੱਕ ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ ਇਹੋ ਜਿਹੇ ਕੰਮ ਕਰੀਏ ਜਿਹੜੇ ਉਹਨਾਂ ਦੀ ਆਤਮਾ ਦੇਖ ਕੇ ਪ੍ਰਸੰਨ ਹੋਵੇ ਔਰ ਸਮਝੇ ਕਿ ਵੀ ਇਹਨਾਂ ਨੇ ਕੁਛ ਨਾ ਕੁਛ ਕੀਤਾ ਜਿਹਦੇ ਨਾਲ ਸਾਡੇ ਹਲਕੇ ਦਾ, ਸਾਡੇ ਪੰਜਾਬ ਦਾ ਸਿਰ ਉੱਚਾ ਹੋ ਸਕੇ। ਬੜੀ ਗੱਲ ਹੋ ਰਹੀ ਹੈ ਦਾਲ ਆਟਾ ਸਕੀਮ ਦੀ, ਜੇ ਆਪਾਂ ਸਹੀ ਤਰੀਕੇ ਨਾਲ ਸਮਝੀਏ ਵੀ ਇਹ ਸਕੀਮ ਕਾਮਯਾਬ ਕਿਉਂ ਹੋਈ ਹੈ ਤਾਂ ਮੈਂ ਇਹ ਕਹੂੰਗਾ ਕਿ ਇਹ 'ਚ ਇੱਕ ਵੱਡਾ ਹੱਥ ਸਰਦਾਰ ਪ੍ਰਤਾਪ ਸਿੰਘ ਜੀ ਖਹਿਰਾ ਦਾ। ਦੇਖੋ ਪੰਜਾਬ ਇਸ ਥਾਂ 'ਤੇ, ਭਾਵੇਂ ਖੇਤੀ ਦਾ, ਕਣਕ ਹੈ, ਝੋਨਾ, ਕੋਈ ਚੀਜ਼ ਹੈ, ਇਹ ਤਾਂ ਪਹੁੰਚਿਆ ਕਿਉਂਕਿ ਜਿਹੜੀ ਕੰਸੋਲੀਡੇਸ਼ਨ ਸੀ, ਜਿਹੜੀ ਜ਼ਮੀਨਾਂ ਦੀ ਕੰਸੋਲੀਡੇਸ਼ਨ ਕਰਾਈ ਗਈ, ਪਹਿਲਾਂ ਨਿੱਕੇ ਨਿੱਕੇ ਟੋਟੇ ਹੁੰਦੇ ਸੀ, ਹਿੱਸੇ ਹੁੰਦੇ ਸੀ, ਉਹ ਸਾਰਿਆਂ ਨੂੰ ਇਕੱਠਾ ਕੀਤਾ ਗਿਆ। ਮਕੈਨੀਕਲ ਫਾਰਮਿੰਗ ਜਿਹਨੂੰ ਕਹੀਦਾ, ਮਸ਼ੀਨੀ ਫਾਰਮਿੰਗ ਹੋ ਸਕੀ, ਯੂਨੀਵਰਸਿਟੀ ਲਾ ਕੇ ਕਿਸਾਨਾਂ ਨੂੰ ਚੰਗੇ ਬੀਜ ਦੇ ਸਕੇ, ਭਾਖੜਾ ਬਿਆਸ ਬਣਿਆ, ਉਹਦੀ ਇਰੀਗੇਸ਼ਨ ਦੇ ਪ੍ਰੋਜੈਕਟ ਬਣੇ, ਪਾਣੀ ਆਇਆ, ਬਿਜਲੀ ਦੇ ਪ੍ਰੋਜੈਕਟ ਸਥਾਪਿਤ ਕੀਤੇ ਗਏ, ਟਿਊਬਵੈੱਲ ਬਣੇ। ਇਹ ਜਿਹੜੀ ਰੈਵੋਲਿਊਸ਼ਨ ਸੀ, ਜਿਹੜੀ ਉਤਪਾਦਨ ਸੀ, ਇਹ ਜਦੋਂ ਸ਼ੁਰੂ ਹੋਇਆ ਸਾਰਾ ਕੁਛ, ਉਹਦੇ ਜਿਹੜੇ ਸਿੱਟੇ ਨੇ ਅੱਜ ਜਿਹੜੀ ਸਾਡੀ ਇੰਨੀ ਪੈਦਾਵਾਰ ਵੱਧ ਗਈ ਹੈ, ਸਾਡੇ ਕੋਲ ਇੰਨਾ ਕਣਕ ਝੋਨਾ ਹੋਣਾ ਸ਼ੁਰੂ ਹੋ ਗਿਆ, ਸਾਡੇ ਕੋਲ ਇੰਨਾ ਹੋਰ ਸਾਰਾ ਕੁਛ ਇਕੱਠਾ ਹੋਣਾ ਸ਼ੁਰੂ ਹੋ ਗਿਆ, ਇਹ ਸਾਰਾ ਜਿਹੜਾ ਧਨ ਹੋਇਆ ਇਹ ਜਦੋਂ ਦੀ ਸ਼ੁਰੂਆਤ ਹੋਈ ਹੈ, ਉਹਦਾ ਫਾਇਦਾ ਅਸੀਂ ਸਾਰੇ ਅੱਜ ਲੈ ਰਹੇ ਹਾਂ। ਅੱਜ ਮੈਂ ਆਰਾਮ ਨਾਲ ਕਹਿ ਦਿੰਦਾ, ਮੇਰੇ ਵੀਰ ਕੰਗ ਸਾਹਿਬ ਨੇ, ਸਾਡੇ ਬਹੁਤ ਸਤਿਕਾਰਯੋਗ, ਸਾਡੇ ਵਡੋਏ ਹਲਕੇ ਦੇ ਲੀਡਰ ਮੇਰੇ ਕੋਲ ਬੈਠੇ ਨੇ ਪਹਿਲਾਂ, ਅਤੇ ਜੇ ਤੁਹਾਨੂੰ ਨੀਲੇ ਕਾਰਡ ਚਾਹੀਦੇ ਤਾਂ ਮੈਂ ਹੁਣੇ ਕਹਿ ਦਿੰਦਾ, ਤੁਸੀਂ 4-5 ਹਜ਼ਾਰ ਨੀਲਾ ਕਾਰਡ ਆਪਣੇ ਹਲਕੇ 'ਚ ਬਣਾ ਲਓ। ਡੀਸੀ ਸਾਹਿਬ ਨੂੰ ਅਸੀਂ ਕਹਿ ਦਿੰਦੇ, ਛੁੱਟੀ ਦੇ ਦਿੰਦੇ, ਵੈਸੇ ਤਾਂ ਕੋਟਾ ਅਸੀਂ 2000 ਦਾ ਰੱਖਿਆ, ਤੁਸੀਂ 5-5 ਬਣਾ ਲਓ। ਦੇਖੋ ਇਹ ਸਾਰਾ ਕੁਛ ਤਾਂ ਹੋਇਆ ਕਿਉਂਕਿ ਅਸੀਂ ਇੱਕ ਬਹੁਤ ਵੱਡੀ, ਆਪ ਜੀ ਸਾਰਿਆਂ ਦੀ ਮਿਹਨਤ ਕੀਤੀ। ਦੇਖੋ ਕਿਸਾਨਾਂ ਦੀ ਮਿਹਨਤ, ਔਰ ਇਹ ਕਿਸਾਨਾਂ ਦੇ, ਕੋਈ ਗਰੀਬ ਕਿਸਾਨ, ਕੋਈ ਮਜ਼ਦੂਰ ਆਪਣੇ ਖੇਤਾਂ ਵਿੱਚ, ਉਹਨਾਂ ਨੂੰ ਆਪਣੀ ਦੇਣਾ ਡਿਊਟੀ ਬਣਦੀ ਹੈ, ਕਿਉਂਕਿ ਇਹ ਸਭ ਭਾਈਵਾਲ ਹੈ ਸਾਡੀ ਇਸ ਕਾਮਯਾਬੀ ਵਿੱਚ। ਅਤੇ ਜੇ ਇੱਕ ਭਰਾ ਬਾਹਲਾ ਕਾਮਯਾਬ ਹੋ ਜਾਵੇ ਅਤੇ ਬਾਹਲਾ ਅੱਗੇ ਨਿਕਲ ਜਾਵੇ ਤਾਂ ਉਹਦੀ ਡਿਊਟੀ ਬਣਦੀ ਹੈ ਕਿ ਹੋਰ ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਜਦੋਂ ਨਾਲ ਲੈ ਕੇ ਚੱਲੇ
ਵਿਤਕਰਾ ਹੋਵੇ, ਬੇਇਨਸਾਫੀ ਨਜ਼ਰ ਆਵੇ, ਤਾਂ ਫਿਰ ਉਹ ਘਰ ਅੱਗੇ ਨਹੀਂ ਵੱਧ ਸਕਦਾ, ਉਹ ਸਮਾਜ ਅੱਗੇ ਨਹੀਂ ਵੱਧ ਸਕਦੀ, ਉਹ ਸੂਬਾ ਅੱਗੇ ਨਹੀਂ ਵੱਧ ਸਕਦਾ।